ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ 'ਚ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਇੱਕ ਐਮਐਸਸੀ ਦੂਜੇ ਸਾਲ ਦੀ ਵਿਦਿਆਰਥਣ ਨੇ ਗਲਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਮ੍ਰਿਤਕਾ ਫਾਜ਼ਿਲਕਾ ਦੀ ਰਹਿਣ ਵਾਲੀ ਸੀ ਤੇ ਯੂਨੀਵਰਸਿਟੀ ਦੇ ਹੀ ਗਰਲ ਹੋਸਟਲ ਵਿੱਚ ਰਹਿ ਰਹੀ ਸੀ। ਜਾਣਕਾਰੀ ਮੁਤਾਬਿਕ ਇਸ ਘਟਨਾ ਦਾ ਪਤਾ ਸ਼ਾਮ ਨੂੰ 7:30 ਲੱਗਾ। ਜਦੋਂ ਉਸਦੀ ਸਹੇਲੀਆਂ ਬਾਰ ਬਾਰ ਫੋਨ ਕਰ ਰਹੀ ਸੀ ਤਾਂ ਉਸਨੇ ਫੋਨ ਰਿਸੀਵ ਨਾ ਕੀਤਾ। ਉਹ ਉਸਦੇ ਕਮਰੇ ਦੇ ਬਾਹਰ ਪਹੁੰਚ ਗਈਆਂ। ਕਮਰੇ ਦਾ ਦਰਵਾਜ਼ਾ ਖੜਕੜਾਉਣ ਨਾਲ ਵੀ ਅੰਦਰੋਂ ਕੋਈ ਆਵਾਜ਼ ਨਹੀਂ ਆਈ। ਉਹਨਾਂ ਨੇ ਗੈਲਰੀ ਵਾਲੀ ਸਾਈਡ ਤੋਂ ਜਾ ਕੇ ਜਾਲੀ ਵਾਲੇ ਦਰਵਾਜ਼ੇ 'ਚੋਂ ਅੰਦਰ ਦੇਖਿਆ ਤਾਂ ਵਿਦਿਆਰਥਣ ਦੀ ਲਾਸ਼ ਪੰਖੇ ਨਾਲ ਲਟਕ ਰਹੀ ਸੀ। ਇਸ ਤੋਂ ਬਾਅਦ ਯੂਨੀਵਰਸਿਟੀ ਪ੍ਰਬੰਧਕਾਂ ਨੂੰ ਸੂਚਿਤ ਕੀਤਾ ਗਿਆ ਤੇ ਐਂਬੂਲੈਂਸ ਬੁਲਾ ਕੇ ਵਿਦਿਆਰਥਣ ਨੂੰ ਨਿੱਜੀ ਹਸਪਤਾਲ ਲਿਜਾਂਦਾ ਗਿਆ, ਜਿੱਥੇ ਉਸ ਨੂੰ ਲਿਜਾਉਣ ਵਿੱਚ ਕਾਫੀ ਦੇਰ ਹੋ ਚੁੱਕੀ ਸੀ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਜਾਰੀ ਹੈ। ਇਹ ਲੜਕੀ ਸੀਗੀ ਤਮੰਨਾ ਨਾਂ ਦੀ, ਇਹ ਐਮਐਸਸੀ ਬੋਟਨੀ ਦੀ ਸਟੂਡੈਂਟ ਆ, ਸੈਕਿੰਡ ਈਅਰ ਦੀ, ਫਾਜ਼ਿਲਕੇ ਦੀ ਰਹਿਣ ਵਾਲੀ ਆ। ਇਹਨੇ ਅੱਜ ਜਿਹੜੀ ਆ 5.5 ਨੀਅਰ ਅਬਾਊਟ ਜਿਹੜਾ ਇਹਨੇ ਸੁਸਾਈਡ ਕੀਤੀ ਆ। ਇਹ ਹੋਸਟਲ ਵਾਲਿਆਂ ਨੂੰ ਫਿਰ ਅੱਜ ਲੜਕੀਆਂ ਨੇ ਪਿਛਲਾ ਦਰਵਾਜ਼ਾ ਤੋੜ ਕੇ ਜਦੋਂ ਉਹਨਾਂ ਨੇ ਦੇਖਿਆ ਵੀ ਡੈੱਡ ਬੋਡੀ ਲਟਕੀ ਹੋਈ ਸੀਗੀ, ਉਹਨਾਂ ਨੇ ਫਿਰ ਅੱਜ ਪਿਛਲਾ ਦਰਵਾਜ਼ਾ ਤੋੜ ਕੇ ਤੇ ਫਿਰ ਡੈੱਡ ਬੋਡੀ ਨੂੰ ਥੱਲੇ ਮੋਬਾਈਲ ਸਾਨੂੰ ਅਸੀਂ ਰਿਕਵਰ ਕੀਤਾ ਵਾ। ਮੋਬਾਈਲ ਅਜੇ ਲੌਕ ਲੱਗਾ, ਅਸੀਂ ਸਵੇਰੇ ਫਿਰ ਇਹਦੀ ਜਾਂਚ ਕਰਾਉਂਦੇ ਹਾਂ, ਇਹਨੂੰ ਖੁਲਾ ਕੇ ਲੌਕ ਇਹਦਾ ਵੈਰੀਫਾਈ ਕਰਦੇ ਹਾਂ ਵੀ ਕੀ ਗੱਲ ਕੀ, ਇਹ ਮੈਸੇਜ ਵਗੈਰਾ ਚੈੱਕ ਕਰਦੇ ਹਾਂ ਸਾਰੇ। ਇਹ ਐਮਐਸਸੀ ਸੈਕਿੰਡ ਈਅਰ ਬੋਟਨੀ ਦੀ ਸਟੂਡੈਂਟ ਹੈ। ਸਰ ਕੁੜੀਆਂ ਦਾ ਕਹਿਣਾ ਕਿ ਨਾਮ ਉੱਥੇ ਕਾਫੀ ਦੇਰ ਤੋਂ ਇਹੋ ਜਿਹਾ ਕੰਮ ਚੱਲ ਰਿਹਾ ਸਕੂਲਾਂ 'ਚ? ਨਹੀਂ, ਇਹੋ ਜਿਹਾ ਨਹੀਂ, ਕੋਈ ਸਾਡੇ ਨੋਟਸ ਵਿੱਚ ਨਹੀਂ ਇਹੋ ਜਿਹਾ ਜੀ। ਅੱਜ ਤੋਂ ਸਰ ਪਹਿਲੇ ਵੀ ਇੱਥੇ ਸਕੂਲ 'ਚ ਹੋਇਆ ਸੀ ਕਾਂਡ? ਪਹਿਲਾਂ ਮੇਰੇ ਹੁੰਦਾ ਸੀ ਇਹ ਨੋਟਸ ਵਿੱਚ ਆਈ, ਪਹਿਲਾਂ ਜੋ ਹੋਇਆ ਹੋਵੇ ਤੇ ਉਹਦੇ ਬਾਰੇ ਇਨਫੋਰਮੇਸ਼ਨ ਨਹੀਂ ਹੈਗੀ ਸਾਨੂੰ। ਨਿਰਪੱਖ ਪੋਸਟ ਲਈ ਅੰਮ੍ਰਿਤਸਰ ਤੋਂ ਭਰਤ ਸ਼ਰਮਾ ਦੀ ਰਿਪੋਰਟ।